पदे द्वारा पातशाह गुरु अमरदास जी ने अपने सारे परिवार को सद्या और सद के की समझाया भी मैनू मालक की रजा चंगी लग रही है, मैनू मालक की रजा पा रही है। उरे करतार का अकाल का हुक्म है कि जो उन्हें लिखे है ना वो मिटदा नहीं, पाप जो आया सो चल सी, जो आया उन्हें जाना ही जाना, एक कुदरत का नियम है। और यह नियम किसी करके बदलिया नहीं जा सकता ख्याल रखा ना, ठीक है थोड़ी बहुत मोहलत दी जा सकती है हा? पर नियम नहीं बदलिया जा सकता। सर की बाणी का वचन है तुसी पंजाब की थान 100 साल जी लोगे, आखिर जे 100 वरिया जीवना पीतन हो सी खे, क्योंकि शरीर जेड़ा है ना ये कपड़ा है, ते कपड़ा ते पुराना होएगा ही होएगा। कितने साल पालोगे कपड़ा को? 5 साल 7 साल 10 साल, आकर तेने पटना है जाने पुराना होना है। ते जो तो कपड़ा पुराना होगा आप छड़ देंगे। शर ने बाणी फरमान कीता दिन थोड़े थके पाया पुराना चोला, ए शरीर पिछोड़ा पुराना हो गया, जीवात्मा ने त्याग दिता। ते शर कहते ने भाई गुरु के शिको तुसी अपने इत्थे बैठ के ना विचार के वेखो कि जो मैं कह रहा है इन विचारो तो सही। नाल ही पातशाह जी ने यह भी दस्से भी असल भगत कौन है, सिख कौन है, ये गल्लां दाता जी ने तीसरे पदे च कीतियां। ते फिर चौथे पदे च पातशाह जी ने दो सुनेहे साडी झोली पाए, एक तां गुरु अमरदास पिता ने अपने ज्योंदे जी अपनी हयाती विच पूरे होशो हवास दे नाल गुरु रामदास जी नूं गद्दी ते विराजमान कर दित्ता। दूजी गल चौथे पदे राही मेरे दादे ने आखिया सिखो मेरे शरीर छड्डण मगरों किसे ने रोना नहीं है, जिहड़ा रोएगा ओह मैनूं नहीं चंगा लगेगा। अपने फैसला तुसीं करना है, गुरु नूं चंगे लगना है या नहीं लगना है, जे लगना है फिर हुक्म मनना पड़ेगा। क्योंकि साहब ने वचन किया भी जिहड़ा हुक्म मनदा है वह मालिक दे कर प्रवान हुक्म मने हो गए प्रवान तक कसम का मह पाइश। तो तीसरे पद की विचार प्रारंभ करिए, शर ने आवाज मारी मेरे सिख सुनो पुत भाई हो मेरे हर भाणा आओ मैं पास जियो। मेरे सिखो मेरे पुत्रो मेरे भरावो अज सारे इकट्ठे हो गए, गुरु साहब जी ने अपने कोल बुलाया, अपने कोल बुलाया। और कमाल की बात है ना, सिखा ने गुरु की आवाज नूं सुनिया उस वेले काम कर छड़ के गुरु कोल जाके बह गए। कदे असीं भी असर कीता होवे, साडे बाप ने आवाज मारी बेबी आ कर मेरे को बैठ करी, मैं सारे काम कर छड़ के अपने बापू को बैठा हो, अपने बुजुर्ग मात को बैठा हो, जो बैठे ने मुबारक, जो नहीं बैठे अपने मां बाप वास्ते समय जरूर कढ़िया करो, जरूर कढ़िया करो। सतगुरु ने आवाज मारी मेरे सिख सुनो पुत भाई हो मेरे हर भाणा आओ मैं पास जियो। पंच कहते ने मैनू ना, अमरदास जी कह रहे हैं मैनू खरी प्रभु का हुक्म आया, मैनू ओदा पाणा चंगा लगा, आओ मैं तुहानू दसा भी हरी प्रभु दे वल्लों की हुक्म आया है, की सुनिया आया है, मैं तुहानू दसा तुसी मेरे कोल आके बैठो। हुण जो सिख सतगुरु कोल आके बैठे ने, फिर गुरु ने की फरमाया
अर्पणा गुर पाया मेरा हर प्रभ करे शाबाश जियो। हरि का जेड़ा पाना है अकाल का हुक्म है जेड़ा गुर पाया गुरु चंगा लगा जी जी कम अमरदास सतगुरु कहते ने मेरे सिखो मेरे पुत्रो मेरे भरावो मेनू हरि प्रभु का हुक्म बड़ा चंगा लगता। साथ संगत जे कि हुक्म बुझना शुरू कर दी है ना तो सानू भी चंगा लगन लग जाए। जो तक हुक्म बुझते नहीं उदों तक चंगा लगना नहीं, जो तक समझ नहीं आनी उदों तक चंगा लगना नहीं, तो जिस दिन समझ आ गई उस दिन चंगा लगेगा, फिर आप छड़ के ना सजे जावे ना खबे जावे। महाराज कहते ने गुरु के सिखो मेरे पुत्रो मेरे भरावो मेरे हर भाणा आओ मैं पास जी आज भाई। हुण दाता जी ने प्रमाण किया हर भाणा गुर पाया मेरा हर प्रभ करे शाबाश जियो। मैनू उस मालिक दे कोल शाबाश मिल रही है, मालिक दे कोल मैनू आदर मिल रहा है, मालिक दे करो मैनू वडियाई मिलती है भाई। आओ सारे तुम मैं दसा और जिहड़ा उहदे हुक्म च तुरदा है उहनू माण मिलदा है। आप पढ़ते हैं ना बाणी का वचन जिन सेवया तिन पाया मां, जिन्हें सिमरिया उहनू माण मिलिया। बाणी का एक होर वचन साझा करते हैं सब जी ने प्रमाण किया गुरपुरा जिन सिमरिया की बनिया उन्होंने सही पे निहाला। जिन्होंने गुरु नूं सिमरिया है गुरु नूं याद किया है गुरु के गुणा नूं गाया निहाल हो गए। जिन सेवया तिन पाया मां, इस करके नानक सतगुरु कहते ने गुरु के सिखो नानक गावी है गुणी निधान। हो जिहड़ा गुणा का खजाना है अकाल पुरख उहनूं गाओ भाई, उहदीआं सिफतां करो उहदे की अरदास करो। कंकण लावेंगे आप तुमरी करो नित्यास, मालक जी मेरी वारी कदों आउणी है कि तुसीं मैनूं अपनी गल बकड़ी चलाओ, कदों आउणी मेरी वारी। सतगुरु कहते ने मालिक के घरों में शाबाश मिल रही, मालिक के घरों मेरा आदर मेरा मान मेरा सम्मान हो रहा है। इस तो अगे सतगुरु ने फरमान किया भगत सतगुर पुरख सोई जिस हर प्रभ पाणा पावे। असल विच ना वो भगत है वह सतगुर है उही पुरख है केड़ा सतगुर पुरख है वह भगत है केड़ा। ते मेरे मालिक ने फरमाया जिस हर प्रभ पाणा पावे जिन्हों हरि प्रभु की रजा चंगी लगती है वह भगत है, वह सतगुर पुरख है वह सिख है वह सेवक है। आप जो बाणी पढ़ीए गुरु अमरदास पातशाह जी का ही वचन है सतगुरु अमरदास जी ने प्रमाण किया सो सिख सखा बंधप है भाई। बंधप कहते हैं रिश्तेदार, वो मेरा सिख है वो मेरा सेवक है वो मेरा मित्र है वो मेरा भा है वो मेरा रिश्तेदार है। भावे दुनिया के किसी भी कोने च जमया जिसे मर्जी घर जमया बेनती करा जी भावे जुतियां गंढन वाले के घर जमया हो ते झीओर नहीं कहते जिन्हों जो पानी धोते हैं। अजकल तो काम खत्म हो गया तो सिस्टम बदल गया क्या, पर पहले समय पानी धोया करते झीओर कहते हैं। मन कहते भावे झीओर के घर जमया हो मेरा रिश्तेदार मेरा भरा है कौन सो सिख सका बंदा पका भाई
जे गुरु के पाने विच आ जेड़ा गुरु दी रजा विच तुरदा है दुनिया दे किसे कोने च जम्मिया होवे जिदे मर्जी घर जम्मिया होवे भावे अमीर दे घर जम्मिया ते भावे गरीब दे घर जम्मिया ओ मेरा सिख है मेरा सेवक है मेरा रिश्तेदार है मेरा मित्र है मेरा भरा है ठीक है जी। दूसरी गल अपना भाणा जो चल रहा है भाई जरा अपनी मर्जी करता है भावे मेरा खुद का पुत क्यों ना हो अपने पिता का हुक्म नहीं मनिया जिन्होंने हुक्म मनिया प्रवान हो गए अपने पाने जो चले भाई विछोड़ चोटा खावे जिहड़ा अपनी मन मर्जी करता है पहली गल गुरु तो विछड़दा है ते जिहड़ा गुरु ते ओह विछड़ जाए उहनूं किन्नी मार पैंदी है। जपजी साहिब दी बाणी दी पंक्ति साझी करदे आं ओह जाणे जेतियां मुख आए हुण जेतियां मुख आए तो भाव की है इह उसे नूं पता जिन्हां नूं बेइज्जत होणा पैंदा उहदा थां थां ते निरादर हुंदा है आदर की होंगे जिस हर प्रभ पाना पावे जिन्हों हरी का हुक्म चंगा लगता है उदा हर थान से आदर होंगे उदा माण होंगे उदा सम्मान होंगे और तुम देखो तुम्हारी किस गल की गवाह है जो कि गुरु का वसोया होया कोई सिख कितने भी दुनिया के कोने से जाता से संतान सिर से पाउंदियां सन कि गुरु के घरों आया और गुरु के घरों साडे वास्ते गुरु का हुक्म लैके आया। इस करके जतन करिए उहदी रजा नूं समझिए और उहदे च तुरन दा जतन करिए। हुण जिहड़ा जिहनूं पाणा चंगा लगता है जिस हार प्रभ पाणा पावे हुण उहदे जीवन की जो शैली है जीवन जोण का तरीका है वह बदल गया। ਜਿਵੇਂ ਆਪਾਂ ਅਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਭਗਤ ਅਗਨੀ ਚਾਲ ਨਿਰਾਲੀ ਹੁਣ ਇਹ ਚਾਲ ਨਿਰਾਲੀ ਤੋਂ ਭਾਵ ਉਹ ਖਿੜੇ ਰਹਿੰਦੇ ਨੇ ਉਹ ਖੁਸ਼ ਰਹਿੰਦੇ ਨੇ ਉਹ ਨਾਨਕ ਭਗਤਾਂ ਸਦਾ ਵਿਗਾਸ ਉਸ ਅਵਸਥਾ ਦੇ ਮਾਲਕ ਬਣ ਕੇ ਰਹਿੰਦੇ ਨੇ। ਪਰ ਚਾਚਾ ਜੀ ਨੇ ਬਚਨ ਕੀਤਾ ਆਨੰਦ ਅਨਹਦ ਵਜੈ ਵਾਜੇ ਹਰਿਆ ਪਗੜ ਮੇ ਲਾਵਾਏ ਜਿਸ ਵੀ ਜੀਵ ਨੂੰ ਮਾਲਕ ਨੇ ਆਪਣੇ ਗੜ ਦੇ ਨਾਲ ਲਾਇਆ ਆਪਣੀ ਗੱਲ ਵਕੜੀ ਲਾਇਆ ਉਹ ਤੇ ਅਨੰਦਤ ਹੋ ਗਿਆ ਜਿਵੇਂ ਕਹਿੰਦੇ ਭਾਗਾਂ ਵਾਲਾ ਕਿ ਮੈਨੂੰ ਗੁਰੂ ਘਰ ਸਪਰਸ਼ ਪ੍ਰਾਪਤ ਹੋਏ। ਆਪਾਂ ਜਦੋਂ ਬਾਣੀ ਪੜ੍ਹਦੇ ਹਾਂ ਤਾਂ ਬਾਣੀ ਦੇ ਪੈਦਨ ਆਉਂਦਾ ਹੈ ਦਰਸ਼ਨ ਪਰਸੇ ਗੁਰੂ ਕੇ ਜਨਮ ਮਾਰਨ ਦੁੱਖ ਜਾਏ ਸਪਰਸ਼ ਪ੍ਰਾਪਤ ਹੋ ਗਿਆ ਜਿੰਨਾ ਹੁਣ ਉਹ ਜਨਮ ਦਮ ਦੇ ਦੁੱਖ ਕਿਵੇਂ ਕੱਟਿਆ ਜਾਏਗਾ ਐਸੇ ਭਗਤੀ ਚ ਨਾਲ ਜਵਾਬ ਦਿੱਤਾ ਸੁਖ ਹੋ ਟਲ ਗੋਰ ਸੇਵੀ ਹੈ ਭਾਈ ਗੁਰੂ ਨੂੰ ਸਿਮਰਨਾ ਕਦੋਂ ਤੇ ਕਿਵੇਂ ਇਹ ਨਿਤ ਸਹਿਜ ਸੁਭਾਏ ਰਾਤ ਦਿਨ ਗੁਰੂ ਨੂੰ ਸਿਮਰੋਗੇ ਗੁਰੂ ਦਾ ਦੀਦਾਰ ਹੋਏਗਾ ਤੇ ਗੁਰੂ ਦਾ ਦੀਦਾਰ ਕੀਤਾ ਜਨਮ ਮਰਨ ਦਾ ਦੁੱਖ ਕੱਟਿਆ ਜਾਏਗਾ ਮੁੱਕ ਜਾਏਗਾ ਖਤਮ ਹੋ ਜਾਏਗਾ। आनंद अनहद वजै वाजे उन्हां दा जीवन खिड़ गया आनंदमय बन गया। हुण आनंदमय क्यों बन गया क्योंकि आनंद पिया मेरी माए सतगुरु ने पाया। असल आनंद की प्राप्ति की है सतगुरु की प्राप्ति ही आनंद की प्राप्ति है सतगुरु का मिलना ही आनंद का मिलना क्योंकि जो सतगुरु नूं मिले जीवन जीवन की जांच आ गई तंग आ गया तरीका आ गया। हम वो जो तरीका सी उन्हें जीवन के अंदर विकास पैदा कर देता खेड़ा पैदा करता खुशी पैदा कर देती और ऐसी खुशी पैदा की थी। मैं छोटी जी टूक मात्र गल का प्रसादी कर दे आरा प्यारा लगत है
काला करू बनाए। फिर खोपड़ी ते आला चल रहे है, वो भी प्यारा लग रहा। जलाल पुछदा कहना कैवें, कहना तिखा कट, थोड़ा तिखा बदेल कर लेंगे ते ज्यादा मजा आता। देखो खोपड़ी ते आला चल रहे, आला प्यारा लगत है, काला करो बनाए। कहते मोर तिखा कर सकते ते कर लेंगे, कहते आला चल रहे है, आनंद ही बड़ा आ रहे है। मार हो गई, आनंद अनहद वजह वाजे उन्ना दिन दर थे। देखो कर चबाजे को तुम वजह तो खुशी हो गई, शोक वाले थोड़ी बाजे बजाई दर थे। हाँ एक बेटी बोल करते हैं जी, जब कोई व्यक्ति पड़पोतरिया वाला होके मरता है तो लोग बड़ा करते हैं, ਉਹਦਾ ਬਿਮਾਨ ਕੱਢਦੇ ਨੇ। ਜਦਕਿ ਜਿਹੜੀ ਦੀ ਅਰਥੀ ਹੈ ਨਾ, ਉਹਦੀ ਅਰਥੀ ਨੂੰ ਗੁਬਾਰੇ ਲਾ ਕੇ ਹੋਰ ਝੰਡੀਆਂ ਲਗਾ ਕੇ ਇੱਦਾਂ ਲੈ ਕੇ ਜਾਂਦੇ, ਫਿਰ ਅੱਗੇ ਬੈਂਡ ਬਾਜੇ ਵੀ ਲੈ ਕੇ ਜਾਂਦੇ ਵੀ ਸਾਡਾ ਤੇ ਪੋਤਰਿਆਂ ਦੋਤਰਿਆਂ ਤੋਂ ਵੀ ਅੱਗੇ ਦਾ ਹੋ ਕੇ ਮਰਿਆ ਬਜ਼ੁਰਗ ਸਾਡਾ। ਫਿਰ ਵੱਡਾ ਕਰਦੇ ਨੇ, ਜਦੋਂ ਦਾ ਭੋਗ ਹੁੰਦਾ ਫਿਰ ਜਲੇਬੀਆਂ ਵੀ ਖੁੱਲ੍ਹ ਕੇ ਚੱਲਦੀਆਂ ਨੇ, ਇਹ ਸਭ ਕੁਛ ਕਰਦੇ ਨੇ। ਪਰ ਗੁਰਮਤਿ ਚ ਇਹ ਸਭ ਕੁਝ ਨਹੀਂ ਹੈ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ ਜੀ, ਇੱਥੇ ਹੀ ਹੋਇਆ ਇੱਕ ਵਾਰੀ, ਇੱਕ ਵਿਅਕਤੀ ਆਇਆ ਤੇ ਉਹ ਚੋਰ ਸਾਹਿਬ ਲੈ ਗਿਆ, ਇਕੱਲੀ ਚੋਰ ਸਾਹਿਬ ਲੈ ਗਿਆ ਤੇ ਮੁੜ ਕੇ ਫਿਰ ਵਾਪਸ ਲੈ ਕੇ ਕਹਿੰਦਾ ਜੀ ਆ ਚੋਰ ਸਾਹਿਬ, ਪਰ ਲੈ ਕੇ ਕਿਸੇ ਹੋਰ ਕੋਲ ਗਿਆ ਤੇ ਜਦੋਂ ਦੇਣ ਆਇਆ ਨਾ ਉਦੋਂ ਉਹ ਮੈਂ ਠੱਕਰ ਗਿਆ। ਮੈਂ ਕਿਹਾ ਜੀ ਆ ਕੀ? ਕਹਿੰਦੇ ਜੀ ਅਸੀਂ ਚੋਰ ਸਾਹਿਬ ਲੈ ਗਏ ਸੀ। ਮੈਂ ਕਿਹਾ ਇਕੱਲੀ ਚੋਰ ਸਾਹਿਬ ਲੈ ਗਏ ਸੀ? ਆ ਕੀ ਤਰੀਕਾ ਬਈ? ਕਹਿੰਦੇ ਉਹ ਦਾਦਾ ਜੀ ਚੜਾਈ ਕਰ ਗਏ ਨਾ। ਮੈਂ ਕਿਹਾ ਫੇਰ? ਕਹਿੰਦੇ ਉਹਨਾਂ ਦੇ ਚੋਰ ਸਾਹਿਬ ਕਰਨੇ ਸਰ। ਤੇ ਮੈਂ ਹੁਣ ਦਾਦੇ ਦੀ ਜਿਹੜੀ ਚੋਰ ਆ ਇਹ ਹੁਣ ਗੁਰੂ ਗ੍ਰੰਥ ਸਾਹਿਬ ਤੇ ਹੋ ਗਈ। ਮੈਂ ਕਿਹਾ ਦਾਦੇ ਦੇ ਨਾਲ ਮੁੱਕ ਦਿੱਤੇ ਤੇ ਜ਼ਿਆਦਾ ਵਧੀਆ ਨਹੀਂ ਸੀ? ਮੈਂ ਕਿਹਾ ਲੈ ਲੈ ਵਾਪਸ। ਉਸ ਦਿਨ ਤੋਂ ਬਾਅਦ ਗੁਰੂ ਘਰ ਤੋਂ ਚੋਰ ਸਾਹਿਬ ਪੂਰੀ ਪੜਤਾਲ ਕਰਨ ਤੋਂ ਕਮਲ ਦੇ ਦਿਨ ਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਚੋਰ ਸਾਹਿਬ ਜਾਂਦੀ ਹੋਈ ਨਹੀਂ। ਤੇ ਜੇ ਕਿਤੇ ਲੋੜ ਪੈ ਵੀ ਜਾਏ, ਅਜੇ ਮੈਂ ਪਿੱਛੇ ਜਿਹੜੇ ਘਰ ਚ ਪਾਠ ਸੀ ਉਹਨਾਂ ਦੇ ਕੋਲ ਸਰੂਪ ਲਿਆ ਤੇ ਉਹਨਾਂ ਦੀ ਚੋਰ ਸਾਹਿਬ ਉਹ ਛੋਟੀ ਤੇ ਗੰਦੀ ਹੋਈ ਵੀ ਸੀ, ਤਾਂ ਅਸੀਂ ਕਿਸੇ ਜ਼ਿੰਮੇਵਾਰ ਨੂੰ ਭੇਜ ਕੇ ਗੁਰਦੁਆਰੇ ਵਿੱਚ ਚੋਰ ਸਾਹਿਬ ਦਾ ਲਿਆ। ਤੋ ਮਰੇ ਵਿਅਕਤੀ ਤੇ ਚੋਰ ਚੜਾਵਾ ਗੁਰਮਤ ਨਹੀਂ ਹੈ, ਖਿਆਲ ਰੱਖਣਾ ਗੁਰਮਤ ਨਹੀਂ ਹੈ। ਅੱਛਾ ਕਈ ਤੇ ਨਾ ਫਿਰ ਝੰਡੀਆਂ ਵੀ ਚਲਾ ਦਿੰਦੇ, ਵੇਖੋ ਜੀ ਸਾਡੇ ਤੇ ਝੰਡੀਆਂ ਝੂਟਦੀਆਂ ਨੇ। ਬਾਣ ਕੱਢਣਾ ਇਹ ਗੁਰਮਤ ਨਹੀਂ ਹੈ, ਵੱਡਾ ਕਰਨਾ ਅਤ ਵੱਡਾ ਕਰਨਾ ਇਹ ਗੁਰਮਤ ਨਹੀਂ ਹੈ, ਖਿਆਲ ਰੱਖਣਾ। ਤੋ ਹਜ਼ੂਰ ਨੇ ਵਜਨ ਕੀਤਾ, ਹਰ ਪਾਣਾ ਗੁਰ ਪਾਇਆ, ਮੇਰਾ ਹਰ ਪ੍ਰਭ ਕਰੇ ਸ਼ਾਬਾਸ਼ ਜੀਓ, ਭਗਤ ਸਭ ਗੁਰਪੁਰਖ ਸੋਈ, ਜਿਸ ਹਰ ਪ੍ਰਭ ਪਾਣਾ ਭਾਵੇ, ਆਨੰਦ ਅਨਹਦ ਵਜੈ ਵਾਜੇ, ਹਰ ਆਪ ਗਲ ਮੈਂ ਲਾਵੇ, ਤੁਸੀਂ ਪੁੱਤ ਪਾਈ ਪਰਿਵਾਰ ਮੇਰਾ, ਮਨ ਵੇਖੋ ਕਰਨੇ ਰਜਾਸ ਜੀਓ। ਰਜਾਸ ਕਹਿੰਦੇ ਨੇ ਵਿਚਾਰ ਕਰਕੇ ਵੇਖੋ, ਤੁਸੀਂ ਮੇਰੇ ਪੁੱਤ ਹੋ ਭਾਈ, ਤੁਸੀਂ ਮੇਰੇ ਭਰਾ ਬੈਠੇ ਹੋ, ਤੁਸੀਂ ਵਿਚਾਰ ਕਰਕੇ ਵੇਖੋ। ਹੁਣ ਆਪਾਂ ਜਦੋਂ ਸਤਿਗੁਰੂ ਦੀ ਬਾਣੀ ਪੜ੍ਹੀਏ ਤਾਂ ਬਾਚੇ ਨੇ ਕਿਤੇ ਬਾਣੀ ਚ ਇੱਕ ਵਚਨ ਕੀਤਾ ਵੀ ਜਦੋਂ ਵੀ ਸਾਡੇ ਘਰ ਕੋਈ ਵਿਅਕਤੀ ਸੱਜਣ ਮਿੱਤਰ ਚੜ੍ਹਾਈ ਕਰ ਜਾਏ ਤੇ ਸਾਨੂੰ ਇਕੱਠਿਆਂ ਬਹਿ ਕੇ ਇਸ ਗੱਲ ਦੀ ਵਿਚਾਰ ਕਰਨੀ ਚਾਹੀਦੀ ਹੈ। ਕਿਹੜੀ ਗੱਲ ਦੀ? ਕੌਣ ਨੂੰ ਆ ਰਹੇ, ਕੌਣ ਨੂੰ ਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਰਤ ਪਿਆ ਵੀ ਕੌਣ ਮਰਿਆ? ਸਾਨੂੰ ਕੋਈ ਪੁੱਛਦਾ ਨਾ ਕੌਣ ਮਰਿਆ, ਅਸੀਂ ਕਹਿੰਦੇ ਜੀ ਫਲਾਣਾ ਸਿੰਘ ਮਰ ਗਿਆ। ਹੁਣ ਫਲਾਣਾ ਸਿੰਘ ਹੈ ਕੀ? ਪੰਜਾਂ ਤੱਤਾਂ ਤੋਂ ਸ਼ਰੀਰ ਬਣਿਆ, ਪੰਜ ਤੱਤ ਕੋ ਤੰਦਰਾ ਚਿਓ, ਤੇ ਪੰਜੇ ਤੱਤ ਜਿਹੜੇ ਤੱਤਾਂ ਚ ਮਿਲ ਗਏ। ਜਿਵੇਂ ਨਾ ਬਾਬਾ ਕਬੀਰ ਜੀ ਦੇ ਇੱਕ ਬਚਨ ਹੈ, ਕਬੀਰ ਧੂਲ ਸਕੇ ਲਕੈ ਪੁਰੀਆ ਬਾਬੀ ਦੇ, ਮਾਲਕ ਨੇ ਮਿੱਟੀ ਇਕੱਠੀ ਕਰਕੇ ਨਾ ਆ ਇੱਕ ਨਗਰੀ ਬਣਾ ਦੀ। ਦਿਵਸ ਚਾਰ ਕੋ ਵੇਖਣਾ ਅੰਤ ਖੇ ਦੀਖੇ, ਚਾਰ ਦਿਨ ਦਾ ਵੇਖਣਾ ਮੁੜ ਕੇ ਫਿਰ ਮਿੱਟੀ ਨੇ ਮਿੱਟੀ ਚ ਰਲ ਜਾਣਾ, ਅੱਗ ਨੇ ਅੱਗ ਚਲੇ ਜਾਣਾ, ਪਾਣੀ ਪਾਣੀ ਚ ਰਲ ਜੂ, ਜੋਤ ਜੋਤੀ ਚ ਰਲ ਜੂ, ਤੇ ਫਿਰ ਤੁਸੀਂ ਰੋਗੀ ਨੂੰ ਰਹੇ ਹੋ।
ਜਿਵੇਂ ਕੋਈ ਚੀਜ਼ ਅਸੈਂਬਲ ਕੀਤੀ ਹੋਵੇ ਤੇ ਮੁੜ ਕਿਤੇ ਪੁਰਜੇ ਖੋਲ ਕੇ ਸਾਰੇ ਜਿਹੜੀ ਜਿਹੜੀ ਥਾਂ ਤੇ ਚੁੱਕ ਕੇ ਰੱਖ ਦੋ ਤੇ ਚੀਜ਼ ਗੁਆਚ ਗਈ ਨਾ, ਉਹ ਕਿੱਥੇ ਗਈ? ਕਹਿੰਦੇ ਜਿੱਥੋਂ ਆਈ ਤੇ ਗਈ ਵਾ। ਮਾਲਕ ਨੇ ਵਚਨ ਕੀਤਾ, ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤਰ ਲਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਤੇ। ਤੁਸੀਂ ਕਿਹਦੇ ਆਦਰੇ ਤੇ ਕਿਹਨੂੰ ਰੋ ਰਹੇ ਹੋ ਭਾਈ? ਮਿੱਟੀ ਨੂੰ ਰੋ ਰਹੇ ਹੋ, ਪਾਣੀ ਨੂੰ ਰੋ ਰਹੇ ਹੋ, ਹਵਾ ਨੂੰ ਰੋ ਰਹੇ ਹੋ, ਅੱਗ ਨੂੰ ਰੋ ਰਹੇ ਹੋ? ਅਸਲ ਵਿੱਚ ਅਸੀਂ ਪਤਾ ਕਿਹਨੂੰ ਰੋਂਦੇ ਹਾਂ? ਅਸੀਂ ਰੋਂਦੇ ਹਾਂ ਸੁੱਖਾਂ ਨੂੰ। ਉਹਦੇ ਤੋਂ ਸਾਨੂੰ ਜਿਹੜੇ ਸੁੱਖ ਮਿਲਦੇ ਸੀ ਉਹ ਨਹੀਂ ਮਿਲਦੇ, ਸੁੱਖਾਂ ਨੂੰ ਰੋਂਦੇ ਹਾਂ ਅਸੀਂ। ਜੇ ਬੰਦਾ ਹੋਵੇ ਮਾੜਾ ਦੁੱਖ ਦੇਣ ਵਾਲਾ ਫਿਰ ਕੋਈ ਰੋਂਦਾ? ਤੇ ਚੰਗਾ ਹੋ ਗਿਆ ਨਾ ਰੋਣ ਲੱਗਾ, ਇਹ ਤਾਂ ਪਹਿਲਾਂ ਮਰ ਜਾਣਾ ਚਾਹੀਦਾ ਸੀ, ਅਸੀਂ ਪਹਿਲਾਂ ਸੁਖੀ ਹੋ ਜਾਂਦੇ, ਫਿਰ ਅਸੀਂ ਪਹਿਲਾਂ ਸੁਖੀ ਹੋ ਜਾਂਦੇ। ਸਿਰ ਕਹਿੰਦੇ ਤੁਸੀਂ ਵਿਚਾਰ ਕੇ ਵੇਖੋ, ਮਨ ਵੇਖੋ ਕਰ ਨਿਰਜਾਸ ਜੀਓ। ਅੱਛਾ ਪਾਤਸ਼ਾਹ, ਅਸੀਂ ਵਿਚਾਰ ਕਰਨੀ ਕਿਹੜੀ ਗੱਲ ਦੀ ਹੈ? ਸ਼ਕਤ ਨੇ ਤੁਰ ਲਿਖਿਆ, ਪ੍ਰਮਾਣਾ ਫਿਰ ਨਾਹੀ ਗੁਰ ਜਾਏਗਾ ਪ੍ਰਭ ਪਾਸ ਜੀਓ। ਤੁਰ ਲਿਖਿਆ, ਤੁਰ ਦਰਗਾਹ ਤੋਂ ਜਿਹੜਾ ਪ੍ਰਮਾਣਾ ਲਿਖਿਆ ਨਾ, ਹੁਕਮ ਲਿਖਿਆ ਜਿਹੜਾ, ਕੋਈ ਟਲਵਾ ਨਹੀਂ ਹੈ। ਆਪਾਂ ਜਦੋਂ ਸੰਸਾਰ ਚ ਆਏ ਹਾਂ ਨਾ, ਸਾਨੂੰ ਮਿਰਲਿਆਂ ਨੂੰ ਪਤਾ ਹੋਏਗਾ, ਅਸੀਂ ਜਦੋਂ ਸੰਸਾਰ ਚ ਆਏ ਸਾਨੂੰ ਪਹਿਲੇ ਮਰਨ ਦੀ ਤਰੀਕ ਮਿਲੀ ਹੈ, ਜਨਮ ਤੇ ਬਾਅਦ ਚ ਮੈਂ ਮਰਨ ਲਿਖਾਏ ਮੰਡਲ ਮੈਂ ਆਈ ਹਾਂ। ਜਿਵੇਂ ਅਸੀਂ ਹੁਣ ਘਰਾਂ ਚੋਂ ਜੇ ਆਏ ਹਾਂ ਤੇ ਕਹਿ ਕੇ ਆਏ ਹਾਂ ਮੈਂ ਗੁਰਦੁਆਰੇ ਚੱਲੇ, ਜਾਂ ਮੈਂ ਕਿਤੇ ਵੀ ਜਾਣਾ ਮੈਂ ਦੱਸ ਕੇ ਜਾਂਦਾ ਹਾਂ ਵੀ ਮੈਂ ਫਲਾਣੀ ਘਰ ਤੇ ਚੱਲੇ ਹਾਂ, ਆਹ ਕੰਮ ਹੈ ਤੇ ਕੰਮ ਕਰਕੇ ਮੈਂ ਮੁੜੇ ਹੋ। ਉੱਥੇ ਮਾਲਕ ਦੇ ਨਾਲ ਹੀ ਗੱਲਬਾਤ ਕੀਤੀ, ਮਾਲਕ ਜੀ ਮੈਂ ਚੱਲਿਆ ਤੇਰਾ ਨਾਮ ਜਪਣ, ਨਾਮ ਜਪ ਕੇ ਮੈਂ ਮੁੜੇ ਆਊਗਾ। ਹੁਣ ਇੱਥੇ ਆ ਕੇ ਜਪਣਾ ਜਪਾਉਣਾ ਦਾ ਭੁੱਲ ਗਿਆ, ਹੋਰ ਇੱਕ ਕੰਮਾਂ ਚ ਲੱਗ ਗਏ। ਜਿਵੇਂ ਬੱਚੇ ਨੂੰ ਭੇਜੋ ਨਾ ਬਾਜ਼ਾਰ ਵੀ ਆ ਫਲਾਣੀ ਚੀਜ਼ ਲੈ ਕੇ ਆ, ਉਹ ਜਦੋਂ ਬਾਜ਼ਾਰ ਜਾਂਦਾ ਬਾਜ਼ਾਰ ਦੀਆਂ ਚੀਜ਼ਾਂ ਵੇਖ ਕੇ ਢਾਲ ਰੁੱਝ ਜਾਂਦਾ, ਉਹਨੂੰ ਚੇਤਾ ਹੀ ਨਹੀਂ ਵੀ ਮੈਂ ਲੈਣ ਗਿਆ, ਭੁੱਲ ਜਾਂਦਾ। ਉਹ ਹਾਲਤ ਸਾਡੀ ਆ। ਤੋ ਪਾਚ ਕਹਿੰਦੇ ਤੁਰ ਲਿਖਿਆ ਪ੍ਰਮਾਣਾ ਫਿਰ ਨਾਹੀ, ਜੋ ਅਕਾਲ ਪੁਰਖ ਨੇ ਤੁਰ ਦਰਗਾਹ ਤੋਂ ਹੁਕਮ ਲਿਖ ਦਿੱਤਾ ਨਾ ਜੀ, ਉਹ ਫਿਰ ਨਾਹੀ, ਉਹ ਮਿਟਦਾ ਨਹੀਂ ਆ। ਮਤਲਬ ਜੋ ਜਨਮਾ ਸੋ ਜਨਮ, ਜਿਹੜਾ ਜੰਮਿਆ ਨਾ ਉਹ ਭਾਈ ਮਰੇ ਹੋਏ, ਭਾਵੇਂ ਉਹ ਧਾਰਮਿਕ ਵਿਅਕਤੀ ਹੈ, ਭਾਵੇਂ ਉਹ ਰਾਜਸੀ ਵਿਅਕਤੀ ਹੈ, ਭਾਵੇਂ ਉਹ ਸਮਾਜਿਕ ਵਿਅਕਤੀ ਹੈ। ਮੌਤ ਕਿਸੇ ਨਾਲ ਲਿਆਦ ਨਹੀਂ ਕਰਕੇ ਕਰਦੀ ਹੈ। ਬਾਕੀਆਂ ਥਾਵਾਂ ਤੇ ਤਾਂ ਦੇਖੋ ਪੈਸਾ ਚੱਲ ਜਾਂਦਾ ਨਾ, ਰਿਸ਼ਵਤ ਚੱਲ ਜਾਂਦੀ ਹੈ, ਬੰਦਾ ਬਚ ਜਾਂਦਾ, ਮੌਤ ਨੂੰ ਦਿੰਦਾ ਕੋਈ ਰਿਸ਼ਵਤ, ਛੱਡਦੇ ਮੈਨੂੰ ਨਾ ਲੱਗੇ ਜਾ ਛੱਡਦੇ। ਉਹ ਕਹਿੰਦੀ ਨਾ ਰਾਜਾ ਪਰਜਾ ਸਮਕਾਰ ਮਾਰੈ, ਇੱਕ ਮੌਤ ਹੀ ਹੈ ਜਿਹੜੀ ਅਮੀਰ ਤੇ ਗਰੀਬ ਨਾਲ ਵਿਤਕਰਾ ਨਹੀਂ ਕਰਦੀ, ਅਮੀਰ ਨੂੰ ਵੀ ਆਉਂਦੀ ਗਰੀਬ ਨੂੰ ਵੀ ਆਉਂਦੀ ਹੈ। ਐਸੋ ਕਾਲ ਬਿਨਾ ਨੀਰੇ, ਇਹ ਤੇ ਹੈਰਾਨ ਕਰ ਦੇਣ ਵਾਲਾ ਕਾਲ ਮੌਤ, ਸਭ ਨੂੰ ਆਉਣੀ ਆਉਣੀ ਹੈ। ਪਰ ਤੁਸੀਂ ਵੇਖੋ ਬਾਲਕ ਬੁੱਢੇ ਤਰਨੇ ਭਈਆ ਸਭ ਹੂੰ ਕੋ ਜਮ ਲੈ ਜਾਈਏ, ਨਾ ਬੱਚੇ ਨੂੰ ਛੱਡਦਾ, ਨਾ ਜਵਾਨ ਨੂੰ ਛੱਡਦਾ, ਨਾ ਬਜ਼ੁਰਗ ਨੂੰ ਛੱਡਦਾ, ਸਭ ਨੂੰ ਲੈ ਜਾਂਦਾ। ਸਤਿਗੁਰੂ ਨੇ ਫਰਮਾਨ ਕੀਤਾ ਗੁਰ ਜਾਏਗਾ ਪ੍ਰਭ ਪਾਸ ਜੀਓ, ਗੁਰੂ ਪਰਮੇਸ਼ਰ ਕੋਲ ਜਾ ਰਿਹਾ ਕਿ ਤੁਹਾਨੂੰ ਸਾਰਿਆਂ ਨੂੰ ਮੈਂ ਆਪਣੇ ਕੋਲ ਬਿਠਾ ਕੇ ਗੱਲ ਦੱਸ ਦਿੱਤੀ, ਔਰ ਗੁਰੂ ਨੂੰ ਪਰਮੇਸ਼ਰ ਕੋਲ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਅੱਗੇ ਚੌਥਾ ਪਦਾ, ਸਤਿਗੁਰ ਭਾਣੈ ਆਪਣੈ ਬੈ ਪਰਵਾਰ ਸਦਾਇਆ, ਸਤਿਗੁਰੂ ਨੇ ਮਾਲਕ ਦੀ ਰਜ਼ਾ ਅਨੁਸਾਰ ਆਪਣੀ ਮਰਜ਼ੀ ਮੁਤਾਬਕ ਸਾਰੇ ਪਰਿਵਾਰ ਨੂੰ ਸੱਦ ਲਿਆ। ਸਤਿਗੁਰ ਭਾਣੈ ਆਪਣੇ
वह परिवार सद आया ते दाते जी ने सारे परिवार नु सद के अपने कोल बिठा लिया। हुण बिठा के मेरे मालिक ने की समझाया, पाचे कहंदे ने मेरे सिखो, मेरे पुत्रो, मेरे भाबो ते मेरे मित्रो, सारे सुन लो भाई जिहड़े मैनूं प्यार करदे। पाचे जी हुकम मालक ने मत मैं पिछे कोई रोग सी सो मैं मूल ना पाया, जिहड़ा मेरे पिछो रोएगा श्यापा पाएगा, बैण पाएगा, कुरलाएगा, तो मुंडो मैनूं चंगा नहीं लगदा। देखो कोई प्यारा चला जाए उहदे जाण दा दुख ते है, हुंदा भी प्रसाद संगत ਉਹ ਹੇਕਾਂ ਲਾ ਕੇ ਉਹਦਾ ਨਾਂ ਲੈ ਲੈ ਕੇ ਰੋਣਾ, ਰੋਂਦੀਆਂ ਅਲਾਣੀਆਂ ਜਿਹੜੀਆਂ ਨੇ ਨਾ, ਅਲਾਣੀ ਤੋਂ ਪਾਵ ਲੰਬੀ ਹੇਕ ਦਾ ਗੀਤ ਤੇ ਉਹ ਲੰਬੀ ਆਵਾਜ਼ ਮਾਰ ਕੇ ਫਿਰ ਉਹ ਨਾਂ ਲੈ ਕੇ ਗਾਉਂਦੀਆਂ ਨੇ ਅਲਾਣੀ। ਵੇ ਤੂੰ ਕਿਉਂ ਚਲਾ ਗਿਆ, ਉਹ ਲੰਬੀਆਂ ਹੇਕਾਂ ਕਰ ਕਰਕੇ ਉਹਨੂੰ ਆਵਾਜ਼ਾਂ ਮਾਰਦੀਆਂ। ਮਾਲਕ ਕਹਿੰਦੇ ਆਹ ਕੰਮ ਜਿਹੜਾ ਕਰੇਗਾ ਨਾ ਮੈਨੂੰ ਮੁੰਡੋ ਵੀ ਚੰਗਾ ਲੱਗਣਾ। ਸਿਰ ਪਿੱਟਣਾ, ਛਾਤੀਆਂ ਪਿੱਟਣੀਆਂ, ਪੱਟ ਕੁੱਟਣੇ, ਬਾਲ ਖਲਾਰ ਲੈਣੇ, ਇਹ ਬਿਲਕੁਲ ਨਹੀਂ ਕਰਨਾ ਭਾਈ। ਮਾਲਕ ਦਾ ਹੁਕਮ ਮੰਨਣਾ, ਉਹਦੀ ਰਜ਼ਾ ਮੰਨਣੀ। ਉਹਦੀ ਰਜ਼ਾ ਕੀ ਹੈ? ਜੋ ਆਇਆ ਸੋ ਚੱਲ ਜੀ, ਸਭ ਕੋਈ ਆਈ ਵਾਰ। ਪਾਤਸ਼ਾਹ ਕਹਿੰਦੇ ਗੱਲ ਨੂੰ ਸਮਝੋ, ਮਿਤ ਪੈ ਜੈ ਮਿਤ ਬੇਗਸੈ, ਜਿਸ ਮਿਤ ਕੀ ਪੈਜ ਭਾਵੇ। ਹਜ਼ੂਰ ਆਖਦੇ ਨੇ ਜਿਸ ਵਿਅਕਤੀ ਨੂੰ ਆਪਣੇ ਮਿੱਤਰ ਦੀ ਇੱਜ਼ਤ ਚੰਗੀ ਲੱਗਦੀ ਹੈ, ਮਿਤ ਪੈ ਜੈ, ਇੱਕ ਮਿੱਤਰ ਦਾ ਸਨਮਾਨ ਹੋ ਰਿਹਾ ਕਿ ਦੂਸਰਾ ਮਿੱਤਰ ਖੁਸ਼ ਹੁੰਦਾ ਹੈ। ਮਿੱਤ ਬਿਕਸੈ, ਹੁਣ ਅਸਲ ਮਿੱਤਰ ਤੇ ਉਹੀ ਹੈ ਨਾ ਵੀ ਜੇ ਇੱਕ ਮਿੱਤਰ ਦਾ ਸਨਮਾਨ ਹੋ ਰਿਹਾ ਤੇ ਦੂਜਾ ਖੁਸ਼ ਹੋਵੇ, ਪਰ ਇੱਥੇ ਕੁਛ ਥੋੜੀ ਹੁੰਦੇ ਨੇ ਕਿ ਦਰਸਾਉਂਦੇ ਨੇ ਇਹ ਐਵੇਂ ਬੜਕਿਆਂ ਨੂੰ ਸਨਮਾਨ ਇਹਦੇ ਲੈ ਕੇ ਨਹੀਂ ਤੇ ਸਾਨੂੰ ਬੜਨਾ ਚਾਹੀਦਾ ਸੀ, ਐਸਾ ਵੀ ਹੁੰਦੇ ਨੇ ਵਿੱਚ। ਪਰ ਸਾਹਿਬ ਕਹਿੰਦੇ ਅਸਲ ਮਿੱਤਰ ਉਹ ਹੈ ਜਿਹੜੇ ਆਪਣੇ ਮਿੱਤਰ ਨੂੰ ਸਨਮਾਨ ਤੇ ਖੁਸ਼ੀ ਮਨਾਵੇ। ਮਿਤ ਪੈ ਜੈ ਮਿਤ ਬਿਕਸੈ, ਜਿਸ ਮਿਤ ਕੀ ਪੈਜ ਭਾਵੇ। ਜਿਹਨੂੰ ਆਪਣੇ ਮਿੱਤਰ ਦੀ ਇੱਜ਼ਤ ਚੰਗੀ ਲੱਗਦੀ ਹੈ, ਜਿਹਨੂੰ ਆਪਣੇ ਮਿੱਤਰ ਦਾ ਆਦਰ ਚੰਗਾ ਵੀ ਮੈਨੂੰ ਖੁਸ਼ੀ ਹੈ ਤੈਨੂੰ ਸਨਮਾਨ ਮਿਲਿਆ ਤੇ ਮੈਂ ਬੜਾ ਖੁਸ਼ ਹਾਂ ਬਾਈ, ਤੈਨੂੰ ਸਨਮਾਨ ਮਿਲਿਆ ਤੇ ਖੁਸ਼ ਹੋਣਾ ਵੀ ਚਾਹੀਦਾ ਭਾਈ। ਪਰ ਇੱਥੇ ਤੇ ਖੁਸ਼ ਹੋਣ ਦੀ ਥਾਂ ਤੇ ਅਸੀਂ ਸੜ ਵਾਲੇ ਜਾਂਦੇ ਨਹੀਂ, ਤੇ ਸਾਡੀ ਮਿੱਤਰਤਾ ਕਾਦੀ ਹੋਈ? ਇੱਕ ਮਿੱਤਰਤਾ ਨਹੀਂ। ਹੁਣ ਸਾਹਿਬ ਜੀ ਨੇ ਅਗਲੀ ਗੱਲ ਕੀਤੀ, ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਖਰ ਸਤਿਗੁਰੂ ਪੈ ਨਾ ਵਏ। ਮੇਰੇ ਪੁੱਤਰੋ, ਮੇਰੇ ਭਰਾਓ, ਤੁਸੀਂ ਵਿਚਾਰ ਕਰਕੇ ਵੇਖੋ, ਅਕਾਲ ਪੁਰਖ ਦੇ ਘਰੋਂ ਮੈਨੂੰ ਸਿਰਪਾਓ ਮਿਲਦਾ, ਅਕਾਲ ਪੁਰਖ ਦੇ ਘਰੋਂ ਮੇਰਾ ਸਨਮਾਨ ਹੋ ਰਿਹਾ, ਮੈਨੂੰ ਆਦਰ ਮਿਲਣਾ, ਤੇ ਹੁਣ ਮੈਨੂੰ ਤੇ ਮਿਲੇ ਸਨਮਾਨ, ਮੈਨੂੰ ਮਿਲੇ ਆਦਰ, ਤੇ ਤੁਸੀਂ ਇੱਥੇ ਪਾ ਕੇ ਬੈਠੋ ਸਿਆਪਾ। ਇਹ ਤੇ ਗੁਰਮਤ ਨਾ ਹੋਈ ਨਾ, ਇਹ ਗੁਰਮਤ ਨਹੀਂ ਹੈ। ਬਾਬੇ ਨੇ ਬਾਣੀ ਚ ਬਚਨ ਕੀਤਾ, ਗੋਵਣ ਵਾਲੇ ਜਿੰਦਰੇ ਸਭ ਬੰਨੈ ਪੰਡ ਪਰਾਵ, ਪੁਰਾਣੀਆਂ ਪੰਡਾਂ ਬੰਨਦੇ ਹੋ ਤੁਸੀਂ। ਇਸ ਕਰਕੇ ਕੋਸ਼ਿਸ਼ ਕਰੀਏ ਬਾਣੀ ਨੂੰ ਪੜ੍ਹਨ ਸੁਣਨ ਤੇ ਸਮਝਣ ਦੀ। ਮਰਿਆਦਾ ਤੇ ਇਹ ਕਹਿੰਦੀ ਹੈ ਵੀ ਜਿਸ ਦਿਨ ਪ੍ਰਾਣੀ ਦਾ ਸੰਸਕਾਰ ਹੋ ਜਾਏ ਉਸ ਦਿਨ ਘਰ ਚ ਸਹਿਜ ਪਾਠ ਪ੍ਰਾਰੰਭ ਹੋ ਜਾਏ ਤੇ ਸਾਰੇ ਜੀ ਬਹਿ ਕੇ ਘਰ ਦੇ ਪਾਠ ਸੁਣਾ ਵੀ ਗੁਰੂ ਸਾਹਿਬ ਕਹਿ ਕੀ ਰਹੇ, ਗੁਰੂ ਸਮਝਾ ਕੀ ਰਹੇ। ਪਰ ਇੱਥੇ ਤੇ ਪਾਠ ਰਖਾ ਲੈਂਦੇ ਹਾਂ ਤੇ ਮੁੜ ਕੇ ਹੋਰ ਛੱਤੀ ਸੌ ਕੰਮ ਇੱਥੇ ਕਰਦੇ ਹਾਂ। ਅੱਜ ਕੱਲ੍ਹ ਤੇ ਚਲੋ
ऐसी तरीके ही बदलता गुरुद्वारे पाठ रखाओ रब प्याओ को प्याओ अरदास कराओ माया प्यो के कारण हो जाओ हो गया जी का फिर सब किवें पालक की रजा की समझ आएगी जो तक असीं गुरु दे कोल बैठ के बाणी नूं सुणांगे नहीं बाणी नूं समझांगे नहीं और समझ के अपने मन नूं समझावांगे हुण सतगुरु ने अपने परिवार नूं धीआं पुत्तरां नूं सब नूं समझा दिता फिर दाता जी ने अगला काम किया और अगला काम किया सतगुर सतगुरु प्रतक होंदा बैराग आप टिकाया सतगुरु पातशाह जी ने अपने हुंदिआं ज्योंदे जी गुरु रामदास पातशाह जी नूं गद्दी ते बिठा दिता ज्योंदे जी बिठा दिता हालांकि देखो गुरु पातशाह जी ने ज्योंदे जी गुरु रामदास जी नूं बिठाया गद्दी ते फिर भी कुछ लोगों ने विरोध किया अज जे कि सानूं गुरु चुनना पै जाए तो असीं तां लड़ लड़ के मर जाएंगे एक प्रधान चुनना हुंदा कमेटी चा ना कमेटियां आपस लड़ लड़ खह खह मरदियां कोर्ट कचहरियां च जा के अपना सिक्खी दा जुलूस कढ़ाउंदियां शायद ही कोई गुरु घर बचिया हो लड़ाई झगड़िया तो प्रबंध की लड़ाई झगड़िया तो जो मुक्त हो नहीं तो तकरीबन तकरीबन सारिया थावां ते लड़ाई झगड़े कर ते मसला सारा सतगुरु जी माफ करना भुल मैं ते बड़ी बार बेनती करना तुसी एक काम करो गोलक चक दियो ते फिर आपको वाला पेपर दान बन जाओ कहते नहीं बनना प्रधान जब तक गोलक है जब तक प्रधान नहीं है गोलक चकी गई फिर बड़ा प्रधान फिर नहीं कोई प्रधान बनना क्या हो एक बार जरा बढ़ गया ना वो फिर रहता भी नहीं पहुंच गया ये भी गल मार रहा तो ना कर गया सीधे जी सेवा कर रहे हैं आ कभी तो सेवा भी ਤੁਸੀਂ ਵੇਖੋ ਜਿਹੜੇ ਸੇਵਾ ਕਰਨ ਵਾਲੇ ਹੁੰਦੇ ਆ ਤੁਸੀਂ ਕਦੇ ਕਰ ਐਤਵਾਰ ਨੂੰ ਲੱਗਾ ਹੁੰਦਾ ਤੁਸੀਂ ਆਏ ਹੁੰਦੇ ਸਮਾਂ ਕੱਢ ਕੇ ਸਵੇਰੇ ਜਿਹੜਾ ਵਿਅਕਤੀ ਪ੍ਰਸ਼ਾਦਾ ਵਰਤਾ ਰਿਹਾ ਹੋਵੇ ਨਾ ਤੁਸੀਂ ਨੂੰ ਕੋਈ ਮੈਂ ਵਰਤਾ ਲਾ ਹੁਣ ਕਹਿੰਦਾ ਟੋਕਾ ਤੂੰ ਵਰਤਾ ਲਾ ਕੋਈ ਦਾਲ ਵਾਲਾ ਹੋਵੇ ਨੂੰ ਕੋਈ ਭਾਈ ਇਹ ਦਾਲ ਦੀ ਬਾਲਟੀ ਮੈਨੂੰ ਫੜਾ ਦੇ ਮੈਂ ਵਰਤਾ ਲੈ ਉਹਨੇ ਕਹਿੰਦਾ ਤੂੰ ਵਰਤਾ ਸੇਵਾ ਹੀ ਹੈ ਤੂੰ ਕਰ ਆਪਾਂ ਕੋਈ ਹੋਰ ਦੇਖ ਲੈਂਦੇ ਔਰ ਇਹ ਐਸੀ ਸੇਵਾ ਹੈ ਇੱਕ ਵਾਰ ਜਿਹੜਾ ਚੱਪੜ ਜਾਏ ਨਾ ਗੁਰਸੇ ਨੂੰ ਉਹ ਕਹਿੰਦਾ ਹੁਣ ਮੈਂ ਸੇਵਾ ਛੱਡਣੀ ਨਹੀਂ ਮਰਦੇ ਦਾ ਤੱਕ ਜੋ ਮਰਦੀ ਹੋਵੇ ਅਰਦਾਸ ਕਰੀਏ ਗੁਰੂ ਸਾਹਿਬ ਅੱਗੇ ਔਰ ਥੋੜ੍ਹਾ ਜਿਹਾ ਯਤਨ ਕਰੀਏ ਕਿ ਇਹ ਪ੍ਰਬੰਧ ਕੀ ਢਾਂਚੇ ਵਿੱਚ ਸੁਧਾਰ ਆਵੇ ਤੇ ਸਾਡਾ ਕੋਈ ਜਲੂਸ ਨਾ ਨਿਕਲੇ ਬਦਨਾਮੀ ਥਾਂ ਥਾਂ ਤੇ ਨਾ ਹੋਵੇ ਤੇ ਕਈ ਵਾਰ ਤੇ ਐਸਾ ਵੀ ਹੁੰਦਾ ਹੈ ਬਈ ਪ੍ਰਬੰਧ ਕੀ ਲੜਾਈ ਝਗੜੇ ਵਿੱਚ ਸਟਾਫ ਵੀ ਰਗੜਿਆ ਕਰਦਾ ਕਿਉਂਕਿ ਦੇਖੋ ਜਦੋਂ ਅੱਗ ਲੱਗਦੀ ਹੈ ਨਾ ਫਿਰ ਸੇਕ ਤੇ ਸਾਰੇ ਪਾਸੇ ਜਾਣੇ ਜਾਣ ਉਹ ਕਹਿੰਦੇ ਸਾਡਾ ਗ੍ਰੰਥੀ ਕਰੂਗਾ ਕਹਿੰਦੇ ਮੈਂ ਤੁਹਾਡਾ ਗ੍ਰੰਥੀ ਕਿਵੇਂ ਕਰੂੰਗਾ ਸਾਡਾ ਗ੍ਰੰਥੀ ਕਰੂੰ ਗ੍ਰੰਥੀ ਉੱਪਰ ਲੈ ਕੇ ਗ੍ਰੰਥੀ ਅਰਦਾਸ ਚੜਾ ਦਿੰਦੇ ਨੇ ਕੀਰਤਨੀ ਉੱਪਰ ਲੈ ਕੇ ਕੀਰਤਨੀ ਅਰਦਾਸ ਦਿੰਦੇ ਤੋ ਉੱਧਰ ਵੀ ਸੁਧਾਰ ਦੀ ਲੋੜ ਹੈ ਤੇ ਸੁਧਾਰ ਤਾਂ ਹੋਏਗਾ ਜੇ ਚੰਗੇ ਲੋਕ ਪ੍ਰਬੰਧ ਵਾਲੇ ਪਾਸੇ ਆਉਣਗੇ ਸਤਿਗੁਰ ਰਹਿਮਤ ਕਰਨ ਜਿੱਥੇ ਅਸੀਂ ਸ਼ਖਸੀ ਜੀਵਨ ਜਿਉਣਾ ਉੱਥੇ ਅਸੀਂ ਪੰਥਕ ਜੀਵਨ ਵੀ ਜਿਉਣਾ ਤੋ ਸਤਿਗੁਰੂ ਗੁਰੂ ਅਮਰਦਾਸ ਪਿਤਾ ਮਹਾਰਾਜ ਨੇ ਕੀ ਕੀਤਾ ਸਤਿਗੁਰੂ ਪ੍ਰਤੱਖ ਹੁੰਦਾ ਹੈ ਮੈਂ ਰਾਜ ਆਪ ਟਿਕਾਇਆ ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀ ਪਾਇਆ ਸਾਰੇ ਸਿੱਖਾਂ ਨੂੰ ਪੁੱਤਰਾਂ ਨੂੰ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਗੁਰੂ ਰਾਮਦਾਸ ਜੀ ਦੇ ਪੈਰੀ ਪਾ ਕੇ ਟੇਕੋ ਭਾਈ ਮੱਖਾ ਅੱਜ ਤੋਂ ਤੁਹਾਡਾ ਗੁਰੂ ਗੁਰੂ ਰਾਮਦਾਸ ਸਾਹਿਬ ਕਈਆਂ ਨੇ ਨਹੀਂ ਟੇਕਿਆ ਉਹਦਾ ਜ਼ਿਕਰ ਅੱਗੇ ਚੱਲ ਕੇ ਆਏਗਾ ਫਿਰ ਆਪਾਂ ਅਗਲੇ ਪਦੇ ਵਿੱਚ ਕਰਾਂਗੇ ਜਿਨ੍ਹਾਂ ਨੇ ਨਹੀਂ ਟੇਕਿਆ ਕਿਉਂ ਨਾ ਸਮਝ ਨਹੀਂ ਸਮਝ ਆਈ
फिर गुरु ने समझाया, जो गुरु ने समझाया समझ आ गई, फिर उन्होंने भी गुरु रामदास पिता महाराज जी को अपना गुरु मान लिया। तो सतगुरु धन गुरु अमरदास पिता महाराज ने इन्होंने दोवां पदियां दे राही सानू कठिया बैठ के विचार करन दा और पिछों नाल आउण दा सुनेहा दिता। जो भी कार्य कोई ऐसी वार्ता होती है